ਵੈਸੇ ਤੇਰੀ ਇੱਕ ਵਾਲੀ ਨਹੀਂ ਨਜ਼ਰ ਆ ਰਹੀ। ਨਹੀਂ ਹੈ, ਤਿੰਨੋਂ ਆ, ਤਿੰਨ ਨਹੀਂ ਦੋ ਆ। ਦੋ? ਹਾਂ, ਇੱਧਰ ਇੱਧਰ ਤਿੰਨ। ਬਿਸਮਿਲ੍ਲਾਹਿਰਰਹਮਾਨਿਰਰਹੀਮ। ਮੇਰੇ ਵੱਲੋਂ ਮੇਰੇ ਦੇਖਣੇ ਵਾਲੇ ਸਾਰੇ ਆਪਣੇ ਭਰਾਵਾਂ ਨੂੰ ਅਸਲਾਮ ਅਲੈਕੁਮ। ਮੇਰੀ ਦੁਆ ਕਿ ਅੱਲਾਹ ਤਾਲਾ ਤੁਹਾਨੂੰ ਖੁਸ਼ ਰੱਖੇ, ਆਬਾਦ ਰੱਖੇ, ਤੁਹਾਡੇ ਸਾਰੇ ਦੁੱਖ ਤਕਲੀਫਾਂ ਨੂੰ ਦੂਰ ਕਰੇ, ਸਦਾ ਹੱਸਦੇ ਰਹੋ ਅਤੇ ਮੁਸਕਰਾਉਂਦੇ ਰਹੋ। ਇਸ ਦੁਆ ਦੇ ਨਾਲ ਅੱਜ ਦਾ ਵਲੋਗ ਸ਼ੁਰੂ ਕਰਦੇ ਹਾਂ। ਅੱਛਾ ਜੀ, ਸ਼ਾਮ ਹੋ ਗਈ ਆ ਅਤੇ ਅੱਜ ਅਸੀਂ ਕੋਈ ਵਲੋਗ ਨਹੀਂ ਬਣਾਇਆ, ਕੋਈ ਰੈਸਪੀ, ਕੋਈ ਵੀਡੀਓ ਨਹੀਂ ਬਣਾਈ ਹੈਗੀ। ਤਾਂ ਕਿ ਜਵੀਰ ਸੁਬਾਹ ਦੇ ਨਾ ਥਰੈਸ਼ਰ 'ਤੇ ਲਿਖੇ ਹੋਏ ਸੀਗੇ, ਕਣਕ ਥੋੜ੍ਹੀ ਜਿਹੀ ਰਹਿੰਦੀ ਸੀ 3 ਕਿੱਲੇ, ਕਹਿੰਦੇ ਸੀ ਚਲੋ ਇਹ ਗਾ ਲਈਏ ਅਤੇ ਜਿਹੜਾ ਹੈ ਨਾ ਕੰਮ ਖਤਮ ਹੋ ਜਾਵੇ, ਵਿਹਲੇ ਹੋ ਜਾਈਏ। ਅਤੇ ਸੁਬਾਹ ਦੇ ਨਾ ਵਾਹਵਾ ਜ਼ਲੀਲ ਹੋਏ ਅੱਜ ਤਾਂ, ਹੈ ਨਾ, ਹਵਾ ਬਦਲ ਜਾਂਦੀ ਸੀ ਨਾ ਸਵੇਰੇ। ਹਾਂਜੀ, ਹਵਾ ਬਦਲ ਜਾਂਦੀ ਸੀਗੀ। ਇੱਕ ਮੈਂ ਕਿ ਦੋ ਧੜਾਂ ਲਗਾਈਆਂ, ਇੱਕ ਇੱਧਰ ਨੂੰ ਇੱਕ ਇੱਧਰ ਨੂੰ। ਮੈਂ ਜਿਸ ਤਰ੍ਹਾਂ ਪਹਿਲਾਂ ਬਾਅਦ ਵਿੱਚ ਲਾਈ ਸੀ ਨਾ ਮਸ਼ੀਨ, ਮੇਰੀ ਪਹਿਲਾਂ ਹੀ ਸਲਾਹ ਸੀ ਇਸ ਤਰ੍ਹਾਂ ਡਲਾਈਏ, ਲੇਕਿਨ ਅੱਬੂ ਜੀ ਵੀ ਕਹਿੰਦੇ ਸੀ ਇਸ ਤਰ੍ਹਾਂ ਲਾ ਲਓ, ਅਤੇ ਫਿਆਜ਼ ਭਾਈ ਮੰਨਦੇ ਸੀ, ਉਹ ਵੀ ਕਹਿੰਦੇ ਸੀ ਲਾ ਲਓ। ਜਿਹੜਾ ਸਾਡਾ ਚੌਧਰੀ ਆਵਾਸ ਹੈ ਨਾ, ਉਹ ਨਹੀਂ ਮੰਨਦੇ ਸੀ। ਹਾਂ, ਥੋੜ੍ਹੀ ਦੇਰ ਬਾਅਦ ਤਕਰੀਬਨ 14 ਬੋਰੀਆਂ ਭਰੀਆਂ, ਅਤੇ ਉਸ ਤੋਂ ਬਾਅਦ ਹਵਾ ਬਦਲ ਕੇ, ਮੈਂ ਕਿਹਾ ਸੁਣਾਓ ਤੁਹਾਨੂੰ ਮੈਂ ਕਿਹਾ ਸੀ ਨਾ ਉਸ ਤਰ੍ਹਾਂ ਲਾ ਲਈਏ, ਅਤੇ ਹੁਣ ਮੈਂ ਕਿਹਾ ਜਿਸ ਟਾਈਮ ਤੁਹਾਡ ਬਣਾਈ ਕਾਫੀ ਤੰਗ ਹੋਣਾ, ਦੂਸਰੀ ਤੁਹਾਡ ਵੀ ਮੈਂ ਤਕਰੀਬਨ ਨਾਲ ਰਲਾਈ ਤਾਂ ਹੈਗੀ, ਫਰਕ ਤਾਂ ਰਹਿਣਾ ਹੀ ਸੀ ਨਾ ਫਿਰ ਜਦੋਂ ਮੂੰਹ ਤਬਦੀਲ ਹੋਣਾ ਸੀ ਉਦੋਂ। ਕਾਫੀ ਮੁਸ਼ਕਿਲ ਹੋ ਜਾਣੀ ਤੁਹਾਡ ਬਣਾਉਣੀ। ਹਾਂ, ਚਲੋ ਕੋਈ ਨਹੀਂ, ਬਣ ਜਾਊਗੀ ਉਹ ਵੀ ਹੁਣ। ਅਤੇ ਅੱਜ ਕੀ ਪਕਾਉਣੇ ਦੀ ਸਲਾਹ, ਕੀ ਬਣਾਉਣਾ? ਅੱਜ ਮੈਂ ਕੁਛ ਵੀ ਨਹੀਂ ਪਕਾਉਣਾ, ਅੱਜ ਨਹੀਂ ਮੇਰਾ ਦਿਲ ਕਰਦਾ ਕੁਛ ਪਕਾਉਣਾ। ਛੁੱਟੀ? ਚਲੋ ਠੀਕ ਆ। ਹਾਂਜੀ, ਅੱਜ ਕੀ ਪਕਾਈਏ? ਬੱਚਿਆਂ ਨੂੰ ਪੁੱਛ ਲਓ। ਬੱਚੇ ਸ਼ੇਬਾ ਮੈਨੂੰ ਪੁੱਛ ਰਹੀ ਸੀ ਮੰਮੀ ਅੱਜ ਕੀ ਪਕਾਉਣਾ। ਜੀ ਬੇਟਾ। ਅੱਛਾ ਜੀ, ਜਿਸ ਟਾਈਮ ਅਸੀਂ ਕਣਕ ਗਾ ਕੇ ਆਏ ਨਾ, ਅਤੇ ਮੈਂ ਪਿਛਲੇ ਚਾਵਲ ਪਕਾਏ ਹੋਏ ਸੀਗੇ, ਅਤੇ ਮੇਰੀ ਧੀ ਰਾਣੀ ਨਾ ਪਲੇਟ 'ਚ ਆਲੂ ਚੱਕਿਆ, ਪਿਆਜ਼ ਖਾ ਰਹੇ ਸੀ ਨਾ, ਬਈ ਪਿਆਜ਼ ਦੀ ਪਲੇਟ 'ਚ ਆਲੂ ਲੈ ਕੇ ਤਾਂ ਤੁਹਾਨੂੰ ਦੇਣਗੇ ਬਾਬਾ ਆ ਗਏ ਬਾਬਾ। ਮੈਂ ਕਿਹਾ ਧੀਆਂ ਆਹ ਚੀਜ਼ ਹੁੰਦੀ ਆ। ਹਾਂਜੀ, ਬੇਟੀਆਂ ਆਹ ਚੀਜ਼ ਹੁੰਦੀਆਂ ਬਿਲਕੁਲ। ਅਤੇ ਇਹਦੇ ਨਾਲ ਸੈਂਡਲ ਦੂਸਰੇ ਜਿਹੜੇ ਆ ਨਾ ਉਹ ਪੱਧਰ ਨਿਕਲ ਗਈ ਹੋਈ ਆ। ਅੱਛਾ ਜੀ, ਹਿਬਾ ਬੇਟੀ ਨਾ ਮੇਰੇ ਵਾਸਤੇ ਚਾਏ ਕੰਮ ਕਰ ਰਹੀ ਹੈ, ਅਤੇ ਆਸਿਆ ਦੀ ਤਬੀਅਤ ਥੋੜ੍ਹੀ ਢਿੱਲੀ ਹੈ, ਲੇਕਿਨ ਮੇਰਾ ਲੱਗਦਾ ਆਸਿਆ ਨੇ ਅੱਜ ਨਾ ਕੁਛ ਵੀ ਨਹੀਂ ਪਕਾਉਣਾ, ਇਸ ਤਰ੍ਹਾਂ ਹੀ ਆ ਨਾ। ਅਤੇ ਨਾਲੇ ਥੋੜ੍ਹੀ ਦੇਰ ਪਹਿਲਾਂ ਚਾਵਲ ਖਾਧੇ ਆ, ਭੁੱਖ ਹੈ ਕੋਈ ਨਹੀਂ ਗੀ। ਹਾਂਜੀ, ਮੈਂ ਤਾਂ ਬਸ ਨਾ ਕੀ ਕਹਿੰਦੇ ਹੁੰਦੇ ਆ ਪੇਟ ਭਰਿਆ ਪਿਆ ਵਾ। ਹਾਂਜੀ, ਆ ਦੇਖੋ ਨਾ ਇਹਦੇ ਦੂਏ ਸੈਂਡਲ ਵੀ ਆਪਣਾ ਬੱਦਰ ਨਿਕਲ ਗਈ ਹੈ, ਵੀ ਸੈਂਡਲ ਕਿਸਮ ਦੇ ਟੁੱਟ ਗਏ ਆ ਜਾਂਦੇ ਆ, ਪਰ ਮੈਨੂੰ ਆਖ ਦੱਸ ਰਹੀ ਹੈ ਵੀ ਮੇਰੇ ਪੈਰ 'ਚ ਇੱਕ ਸੈਂਡਲ ਨਹੀਂ ਹੈ। ਸਹੀ ਆ ਮੇਰਾ ਬੇਟੇ ਨੰਨੀ ਭਰੀ ਇਹ ਬਹੁਤ ਪਿਆਰੀ ਬੇਟੀ, ਬਹੁਤ ਤੇਲ ਲੈਂਦੀ ਕਾਕਾ। ਇਹਦੇ ਮਾਮੂ ਜੀ ਅੱਗੇ ਕਾਲ ਆਈ ਸੀ ਅਤੇ ਪੁੱਛ ਰਹੇ ਸੀ, ਹੀਰੂ ਕਹਿੰਦਾ, ਹੀਰੂ ਮੈਨੂੰ ਉਸ ਦਿਨ ਕਹਿ ਰਹੇ ਸੀ ਤੁਸੀਂ ਕਿੱਥੇ? ਹਾਂਜੀ, ਹੈਲੋ। ਅੱਛਾ ਜੀ, ਮੇਰਾ ਕਹਿ ਰਹੇ ਹੈਲੋ ਹੈਲੋ ਕਿੱਥੇ? ਕਿਆ ਪੀ ਹਮ ਨਾ ਜਾ, ਸ਼ਾਇਦ ਮੇਰੀ ਹਮ ਨਾ ਕਰਵਾਇਓ। ਅੱਛਾ, ਮੈਂ ਕਰਵਾ ਦਵਾਂਗਾ। ਚਾਹ ਪੀ ਲਓ ਹਿਬਾ ਬੇਟਾ, ਮੈਨੂੰ ਵੀ ਥੋੜ੍ਹੀ ਜਿਹੀ ਦਿਓ। ਹੀਰਾ ਪੁੱਪੋ ਪੁੱਪੋ ਹੀਰਾ ਕੀ ਕਰਦੇ ਸੀ ਅੰਦਰ? ਕੁਛ ਵੀ, ਬਸ ਮੈਂ ਨਾ ਮੈਂ ਚਾਵਲ ਖਾਧੇ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੇਰਾ ਪੇਟ ਭਰ ਗਿਆ। ਉਹ ਬੋਤਲ ਪੀਣੀ ਸੀ, ਚਾਏ ਤਾਂ ਪੀਤੀ ਆ। ਅੱਛਾ, ਆ ਕੀ ਇਹਦੇ ਕੱਪੜੇ ਆ? ਇਹ ਨਾ ਇੱਕ ਮੈਂ ਇਹ ਸੂਟ ਲਿਆ ਸੀ ਪਿਛਲੇ ਸਾਲ। ਅੱਛਾ, ਫਿਰ ਹੀਰਾ ਤੁਹਾਨੂੰ ਪਤਾ ਛੋਟੀ ਸੀ, ਸਿਲਾਈ ਵੀ ਨਹੀਂ ਸੀ ਇੰਨੇ ਕਰਨ ਦਿੰਦੇ। ਅੱਛਾ, ਅਤੇ ਇਹ ਨਾ ਘਰ ਪਾਉਣੇ ਵਾਸਤੇ ਮੈਂ ਲਿਆ ਸੀ ਹਮਨਾ। ਅਤੇ ਇਹ ਹਮਨਾ ਬੇਟੀ ਦੀ ਕੱਲ੍ਹ ਕਾਲ ਆਈ ਸੀ, ਮੰਮਾ ਜੀ ਮੇਰੇ ਕੱਪੜੇ ਸਿਲਾਈ ਕਰਕੇ ਭੇਜੋ।
ਦੋ ਸੂਟ ਆ ਨਾ ਜਾਂ ਤੁਸੀਂ ਐਵੇਂ ਕਰੋ ਆਪਣੀ ਇੱਕ ਕਮੀਜ਼ ਬਣਾ ਲਓ ਤੇ ਨਾਲ ਮਾਵਾਂ ਦੀਆਂ ਸੇਮ ਸੇਮ ਪਾ ਲਓ ਚਲੋ ਦੇਖੂੰਗੀ ਤੁਹਾਨੂੰ ਪਤਾ ਇਹ ਥੋੜ੍ਹਾ ਜਿਹਾ ਨਾ ਪੀਟਾ ਕੱਪੜਾ ਤੇ ਕਮੀਜ਼ਾਂ ਤੇ ਪਜਾਮੇ ਬਣਾ ਲੂੰਗੀ ਐਵੇਂ ਕਰ ਲਿਓ ਹਾਂਜੀ ਇਹਨੂੰ ਜਿਹੜੀ ਨਾਲ ਸਟੋਲਰ ਲੈ ਲਿਓ ਨਾਲ ਸਟੋਲਰ ਜਿਹੜਾ ਮਰਜ਼ੀ ਇਹਨਾਂ ਲੈ ਲਓ ਯੈਲੋ ਵੀ ਚੱਲ ਜਾਣਾ ਰੈਡ ਵੀ ਤੇ ਹਲਕਾ ਗ੍ਰੀਨ ਵੀ ਹਲਕਾ ਬਲੂ ਵੀ ਇਹਦੇ ਚ ਹਰ ਕਲਰ ਚੂੜੀਆਂ ਵੀ ਜਿਵੇਂ ਮਰਜ਼ੀ ਸਾਰੇ ਕਲਰ ਆ ਹਾਂਜੀ ਤਾਂ ਕਰਕੇ ਮੈਂ ਕਿਹਾ ਚਲੋ ਤੁਹਾਡੇ ਕੰਨ ਨੂੰ ਕੀ ਹੋਇਆ ਬੁੱਚਾ ਵਾ ਤੇ ਇੱਕ ਨੂੰ ਵਾਲੀ ਪਈ ਹੋਈ ਹੈ ਇੱਕ ਨੂੰ ਬੁੱਚਾ ਤੇ ਇੱਕ ਨੂੰ ਵਾਲੀ ਪਈ ਹੋਈ ਐਵੇਂ ਕਿਉਂ ਮਤਲਬ ਇੱਧਰ ਤੁਸੀਂ ਤਿੰਨ ਪਾਏ ਹੋਏ ਆ ਟਾਪਸ ਤੇ ਵਾਲੀਆਂ ਇੱਧਰ ਦੋ ਆ ਨਹੀਂ ਇੱਧਰ ਵੀ ਤਿੰਨ ਹੀ ਸੀ ਇੱਕ ਹੈ ਨਹੀਂ ਉਹ ਇੱਕ ਨਹੀਂ ਹੈ ਹਾਂ ਇੱਕ ਪਤਾ ਨਹੀਂ ਕਿੱਧਰ ਚਲੇ ਗਈ ਫਿਰ ਸੋਨੇ ਦੀ ਸੋਨੇ ਦੀ ਆ ਸਾਰੇ ਸੋਨੇ ਦੇ ਆ ਇਹ ਟਾਪਸ ਵੀ ਹੈ ਵਾਲੀਆਂ ਵੀ ਪਤਾ ਨਹੀਂ ਹੁਣ ਤਾਂ ਮੈਂ ਨਹਾ ਕੇ ਹਟੀ ਤਾਂ ਹੈ ਸੀ ਕੰਘੀ ਕੀਤੀ ਆ ਇਹ ਦੇਖੋ ਨਾ ਇਹ ਦੇਖੋ ਨਹੀਂ ਹੈ ਦੋ ਇੱਕ ਵਾਲੀ ਨਹੀਂ ਹੈ ਇੱਕ ਵਾਲੀ ਨਹੀਂ ਅੰਦਰ ਦੇਖੋ ਜੀ ਤੇ ਸਿਰ ਪਾਇਆ ਤਾਂ ਕੰਘਾ ਫਸ ਕੇ ਗਿਰਨੇ ਦੀ ਹੋਈ ਆ ਕੰਘੀ ਕਰਵਾਈ ਆ ਦੇਖੋ ਕੰਘੀ ਕਰਕੇ ਹਟੀ ਮੈਂ ਦੇਖਦੀ ਆ ਪਤਾ ਨਹੀਂ ਕਿਤੇ ਗੇਰੀ ਨੇ ਗਿਰ ਗਈ ਆ ਸ਼ਾਇਦ ਹੈ ਨਹੀਂ ਇੱਧਰ ਤੇ ਨਾ ਇੱਧਰ ਹੈ ਨਹੀਂ ਵੈਸੇ ਤਾਂ ਕੁੰਡਿਆਂ ਵਾਲੀਆਂ ਹੈ ਪਤਾ ਨਹੀਂ ਕਿਸ ਤਰ੍ਹਾਂ ਨਿਕਲ ਗਈ ਇਹ ਉੱਥੋਂ ਨਹੀਂ ਚਲੀਆਂ ਆਪਾਂ ਹਾਂਜੀ ਉਹ ਜਦੋਂ ਆਪੀ ਦੀਆਂ ਬਣਵਾਈਆਂ ਸੀ ਨਾ ਹਾਂਜੀ ਨਾਲ ਮੈਂ ਵੀ ਚੇਂਜ ਕਰਵਾਈਆਂ ਸੀ ਪਹਿਲੇ ਵੀ ਹੋਈਆਂ ਸੀ ਅੱਛਾ ਭਾਬੀ ਦੇਖੋ ਤਾਂ ਅੱਛਾ ਜੀ ਸੂਟ ਸਾਡਾ ਉੱਥੇ ਹੀ ਰਹਿ ਗਿਆ ਵਾ ਜਿੱਥੇ ਸੀ ਇੱਥੇ ਬੈਠ ਕੇ ਮੈਂ ਕੰਘੀ ਕੀਤੀ ਆ ਹੀਰਾ ਸੂਟ ਐ ਸਾਰਾ ਛੰਡੋ ਆਪਣਾ ਵੀ ਆ ਇੱਧਰ ਨੂੰ ਛੰਡਿਓ ਹੀਰਾ ਸੋਰੀ ਸੀ ਇੱਥੇ ਹਾਂ ਥਾਲੀ ਲੈਟ ਦੇਖ ਕੇ ਸਾਰਾ ਭਾਬੀ ਮੈਂ ਤਾਂ ਕਹਿੰਦੀ ਝਾੜੂ ਨਾ ਕੱਢੋ ਇੰਨੀ ਮਹਿੰਗੀ ਵਾਲੀ ਆ ਵਾਸ਼ਰੂਮ ਵੀ ਇੱਕ ਵਾਰ ਦੇਖ ਕੇ ਆ ਵਾਸ਼ਰੂਮ ਵੀ ਦੇਖ ਕੇ ਆਉਂਦੀ ਹਾਂ ਮੈਨੂੰ ਤਾਂ ਸੂਟ ਤੇ ਉੱਥੇ ਹੀ ਰਹਿ ਗਿਆ ਮੈਂ ਕਿ ਸ਼ੀਲਿੰਗ ਕਰਦੀ ਹਾਂ ਸ਼ੀਲਿੰਗ ਘਟਾ ਤਾਂ ਸਾਹ ਕਰਨਾ ਵਾ ਜਦੋਂ ਵਾਲੀ ਗਵਾਚ ਗਈ ਸੋਨੇ ਦੀ ਮਹਿੰਗੀ ਵਾਲੀ ਆ ਲੈਣੇ ਦੀ ਗਵਾਹ ਵਾ ਜੇਵਰ ਇੰਨਾ ਮਹਿੰਗਾ ਵਾ ਆਪਣਾ ਬੱਚਿਆਂ ਦੀਆਂ ਫੀਸਾਂ ਬੁੱਕਾਂ ਹਰ ਸ਼ਹਿਰ ਨੀਚੇ ਲਾਈਟ ਮਾਰ ਕੇ ਸਾਰੀ ਦੇਖੋ ਕਹਿ ਰਹੀ ਸੀ ਮਾਮਾ ਜੀ ਮੇਰੀਆਂ ਚੀਜ਼ਾਂ ਲਿਆ ਕੇ ਦੋ ਹਾਂ ਸਾਰੀ ਲਾਈਟ ਮਾਰ ਕੇ ਨਾ ਨੀਚੇ ਲੱਭੋ ਬੈਠ ਕੇ ਬਸ ਮੈਂ ਕੰਘੀ ਕੀਤੀ ਹੈ ਜਾਣ ਦਾ ਪਤਾ ਸੀਗਾ ਬੈੱਡ ਤੇ ਵੀ ਛੱਡ ਕੇ ਦੇਖ ਲਓ ਬੈੱਡ ਤੇ ਵੀ ਤੁਸੀਂ ਲੇਟ ਜਾਂਦੇ ਹੋ ਅਕਸਰ ਸਾਹ ਕੰਗਾ ਪਿਆ ਵਾ ਹਾਂ ਕਿਆ ਕੰਗੀ ਫੇਰੀ ਸੀਗੀ ਮੈਂ ਕਿਹਾ ਕਿਤੇ ਮੇਰੇ ਵੀ ਜੂਆਂ ਨਾ ਪੈ ਗਈਆਂ ਹੋਣ ਹੀ ਬਹੁਤ ਨਾ ਏਦਾਂ ਨੀਚੇ ਬਹਿ ਕੇ ਥੱਲਾ ਨਾ ਏਦਾਂ ਬਹਿ ਕੇ ਥੱਲੇ ਦੇਖੋ ਏਦਾਂ ਨੀਚੇ ਬਹਿ ਕੇ ਨਾ ਆਹ ਪਿੱਛੇ ਪਰੇ ਤਿਕਰ ਦੇਖੋ ਅੱਛਾ ਜੀ ਸਾਰੀ ਸੋਨੇ ਦੀ ਵਾਲੀ ਗਵਾਚ ਕੇ ਅਸੀਂ ਲੱਭ ਲਈਏ ਉਹ ਤੁਸੀਂ ਨਾ ਵਾਸ਼ਰੂਮ ਖੋਲ ਲਓ ਹੁਣ ਹਾਂਜੀ ਉੱਥੇ ਦੇਖ ਲਓ
ਸੱਜੀ ਜਵੇਦ ਕੋਲ ਜਾਂਦੀ ਹਾਂ। ਜਵੇਦ ਬਾਹਰ ਮੱਝਾਂ ਗਾਵਾਂ ਚੋ ਰਹੇ ਆ, ਉਹਨੂੰ ਦੱਸਦੀ ਹਾਂ। ਜਵੇਦ ਮੇਰਾ ਤਾਂ ਕਾਫੀ ਸਾਰਾ ਨੁਕਸਾਨ ਹੋ ਗਿਆ। ਸੁਬਾਹ ਤੁਸੀਂ ਕਹਿ ਰਹੇ ਸੀਗੇ ਕਿ ਤੁਹਾਨੂੰ ਕਿਹੜੀ ਜ਼ਰੂਰਤ ਸੀਗੀ ਤਿੰਨਾਂ ਜਗ੍ਹਾ ਤੋਂ ਕੰਨ ਬਣਾਉਣ ਦੀ, ਤਿੰਨਾਂ ਜਗ੍ਹਾ ਤੋਂ ਨਹੀਂ। ਸੁਬਾਹ ਜਦੋਂ ਮੈਂ ਸੁਬਾਹ ਜਦੋਂ ਚਾਏ ਬਣਾ ਰਹੀ ਸੀ, ਤੁਸੀਂ ਮੈਨੂੰ ਕਹਿ ਰਹੇ ਸੀ ਨਾ ਕਿਹੜੀ ਜ਼ਰੂਰਤ ਸੀ ਆਖੇ ਤਿੰਨ ਜਗ੍ਹਾ ਤੋਂ ਆਖੇ ਕੰਨ ਸਿਲਾਈ ਕਰਨੇ ਦੀ, ਕਿੰਨੇ ਆਖੇ ਬੁਰੇ ਲੱਗਦੇ ਆ। ਤੇ ਦੇਖ ਲਓ ਕਿਹਾ ਸੀ ਹਮ ਨਾ ਹੀ ਬਾਅਦ ਤਿੰਨਾਂ ਜਗ੍ਹਾ ਤੋਂ ਨਾ ਕੰਨ ਬਣਾਇਓ, ਇੱਕ ਜਗ੍ਹਾ ਤੋਂ ਹਾਂ ਵੀ ਤਿੰਨਾਂ ਜਗ੍ਹਾ ਤੋਂ ਨਾ ਸਿਲਾਈ ਕਰਵਾਇਓ। ਅਤੇ ਜੀ ਮੇਰੇ ਤਿੰਨ ਜਗ੍ਹਾ ਤੋਂ ਕੰਨ ਸਿਲਾਈ ਹੋਈ ਸੀ, ਇਹਨਾਂ ਨੂੰ ਉੱਚੇ ਨਹੀਂ ਲਾਦੇ ਸੀ। ਮੇਰੀ ਇੱਕ ਵਾਲੀ ਜਿਹੜੀ ਹੈ ਨਾ ਗਿਰ ਗਈ ਆ, ਮੈਂ ਕਾਫੀ ਤਲਾਸ਼ ਕੀਤੀ ਆ ਕਾਫੀ, ਤੁਹਾਡਾ ਕੀ ਹਾਲ, ਮੇਰੀ ਨਜ਼ਰ ਲੱਗ ਗਈ ਅਤੇ ਮੇਰੀ ਵਾਲੀ ਗਿਰ ਗਈ ਆ ਜਿਹੜੀ ਨੀਚੇ ਵਾਲੀ ਸੀਗੀ। ਨਹੀਂ ਮੈਂ ਵੈਸੇ ਕਿਹਾ ਮੈਂ ਮੇਰੀਆਂ ਬੇਟੀਆਂ ਦੇ ਨਾ ਤਿੰਨਾਂ ਜਗ੍ਹਾ ਤੋਂ ਬਣਾ, ਹੁਣ ਮੈਂ ਨਹਾ ਕੇ ਹਟੀ ਸੀਗੀ, ਵਾਸ਼ਰੂਮ 'ਚ ਵੀ ਸਾਰੇ ਦੇਖ ਲਈ ਆ ਅਤੇ ਕੰਘੀ ਕੀਤੀ ਆ ਅਤੇ ਡਰੈਸਿੰਗ ਕੋਲ ਵੀ ਉਹ ਵੀ ਦੇਖੀ। ਹੀਰਾ ਜਿਸ ਚਾਰਪਾਈ 'ਤੇ ਸੋ ਰਹੀ ਸੀ ਕੰਬਲ ਲਿਆ ਕੇ, ਮੈਂ ਉਹ ਕੰਬਲ ਵੀ ਸਾਰਾ ਦੇਖ ਲਿਆ, ਮੈਨੂੰ ਕਿਤੇ ਨਹੀਂ ਮਿਲੀ ਹੈਗੀ। ਮੈਂ ਇੰਨੀ ਅਫਸੋਸ 'ਚ ਹਾਂ ਯਾਰ, ਤੁਹਾਨੂੰ ਪਤਾ ਅਗਰ ਸੋਨੇ ਦੀ ਕੋਈ ਚੀਜ਼ ਗੁੰਮ ਜਾਏ ਤਾਂ ਬੜੀ ਮੁਸ਼ਕਲ ਮਿਲਦੀ ਆ। ਅੱਛਾ ਕੋਈ ਪਰੇਸ਼ਾਨ ਹੋ ਲੈ, ਪਰੇਸ਼ਾਨੀ ਵਾਲੀ ਕਿਉਂ ਨਹੀਂ ਗੱਲ ਹੈਗੀ, ਮੈਂ ਬਹੁਤ ਪਰੇਸ਼ਾਨ ਹਾਂ। ਹਾਂਜੀ ਜੀ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਇੱਕ ਕੰਨ 'ਚ ਤਿੰਨ ਵਾਲੀਆਂ ਦੋ ਔਰ ਇੱਕ 'ਚ ਇੱਕ ਨੀਚੇ ਵਾਲੀ ਜਿਹੜੀ ਹੈ ਨਾ ਉਹ ਕਿਤੇ ਗੁੰਮ ਗਈ ਆ, ਅਤੇ ਦੁਬਾਰਾ ਫਿਰ ਕੋਸ਼ਿਸ਼ ਕਰਦੀ ਹਾਂ, ਦੁਬਾਰਾ ਫਿਰ ਨਾ ਮੈਂ ਲੱਭਦੀ ਹਾਂ ਅਗਰ ਮਿਲ ਜੇ ਅਤੇ ਅੱਲਾ ਕਰੇ ਤਾਂ ਕਿਤੇ ਲੱਭ ਹੀ ਜਾਵੇ। ਅਤੇ ਹਾਂਜੀ ਮੋਹਿਤ ਸਾਹਿਬ ਗਏ ਹੋਏ ਆ, ਮਾਮੂ ਜੀ ਉੱਧਰ ਭਾਈ ਅਬਾਸ ਦੀ ਤਿਲੀ ਜਿਹੜੀ ਹੈ ਨਾ ਬੀਜ ਰਹੇ ਆ, ਅਤੇ ਮੋਹਿਤ ਵੀ ਨਾਲ ਮਾਮੂ ਜੀ ਦੇ ਉੱਥੇ ਗਿਆ ਹੋਇਆ। ਸ਼ਾਮ ਹੋ ਗਈ ਹੋਈ ਆ, ਠੰਡਾ ਮੌਸਮ ਹੋ ਗਿਆ ਅੱਜ, ਕਾਫੀ ਜ਼ਿਆਦਾ ਗਰਮੀ ਸੀਗੀ, ਬਹੁਤ ਜ਼ਿਆਦਾ ਗਰਮੀ ਸੀਗੀ, ਗਰਮ ਹਵਾ ਜਿਹੜੀ ਹੈ ਨਾ ਉਹ ਵੀ ਚੱਲ ਰਹੀ ਸੀਗੀ। ਇੱਕ ਦਫ਼ਾ ਘਰ ਜਾਂਦੀ ਹਾਂ, ਦੁਬਾਰਾ ਫਿਰ ਮੈਂ ਨਾ ਦੇਖਦੀ ਹਾਂ